दो धिरां च हुई आपसी तकरार, साबका फौजी वालों कड्डे गए हवाई फायर। आम आदमी पार्टी ते कांग्रेस दे विचाले दसी जा रही है तकरार। जिला गुरदासपुर दे डेरा बाबा नानक अधीन पेंदे पिंड बंब विखे दो धिरां विचाले आपसी तकरार होने की खबर सामने आई है। दसा जा रहा है कि एक धिर दे विच आम आदमी पार्टी दे नाल संबंधित लोग सन, जबकि दूजी धिर दे विच कांग्रेस दे नाल संबंधित लोग सन। इस दे नाल ही दसा जा रहा है कि एक धिर विच शामिल साबका फौजी दे वलों इस तकरार दे चलदिया होया हवाई फायरिंग भी कर दी गई है, जिसनों लैके पुलिस दे वलों साबका फौजी दे खिलाफ मामला दर्ज करके कानूनी कार्रवाई करनी शुरू कर दी गई है। इस दे नाल ही दसा जा रहा है कि कांग्रेस धिर दे लोग इंसाफ दी गुहार लगा रहे ने, जबकि दूजे पासे साबका फौजी दी एक वीडियो भी वायरल हो रही है। इस मामले संबंधी एक धिर दा की कहना है, ए भी तुहानू सुनाउने आ। ਹਾਂਜੀ ਭਾਜੀ, ਦੀਵਾਲੀ ਵਾਲੇ ਦਿਨ ਕੀ ਵਾਕਿਆ? ਕੁਝ ਨਹੀਂ ਭਾਜੀ, ਬੱਚੇ ਪਟਾਕੇ ਚਲਾਉਂਦੇ ਸੀ ਕੋਠੇ ਤੇ, ਤੇ ਸਾਡੇ ਗਵਾਂਢੀ ਫੌਜੀ ਪ੍ਰਗਟ ਸਿੰਘ ਇਹਨਾਂ ਨੇ ਵੀ ਕੋਠੇ ਦੇ ਪਟਾਕੇ ਚਲਾਉਂਦੇ ਪਹਿਲਾਂ, ਮੁੜ ਕੇ ਇਹਨਾਂ ਦਿਵਾਲੀ ਨਾਲ ਫਾਇਰ ਕੀਤੇ ਨੇ। ਫਿਰ ਆਪਣੇ ਭਰਾ ਦੇ ਘਰ ਜਾ ਕੇ ਸਾਡੇ ਘਰ ਨੂੰ ਨਿਸ਼ਾਨਾ ਬਣਾਉਂਦਾ ਵਾ। ਇਹਦੇ ਆਪਣੇ ਬੱਚੇ ਤੇ ਬਾਹਰ ਸੈੱਟ ਨੇ, ਤੇ ਸਾਡੇ ਬੱਚਿਆਂ ਦਾ ਵੈਰੀ ਬਣਿਆ ਵਾ। ਮੈਂ ਜਦੋਂ ਹਵੇਲੀ ਨੂੰ ਜਾਂਦੀ ਹਾਂ, ਇਹਦੀ ਜਨਾਨੀ ਲਾ ਲਾ ਕੇ ਗੱਲਾਂ ਕਰਦੀ ਆ। ਸਾਡਾ ਥੋੜਾ ਇਹਨਾਂ ਨਾਲ ਪਹਿਲਾਂ ਥਾਣੇ ਦੇ ਚੱਕਰ ਅੱਗੇ ਵੀ ਹੈਗਾ ਸੀ, ਚਲੋ ਹੋਰ ਪੰਚਾਇਤ ਨੇ ਬਹਿ ਕੇ ਰਾਜ਼ੀਨਾਮਾ ਕਰਾ ਦਿੱਤਾ। ਤੇ ਹੁਣ ਫਿਰ ਇਹਨਾਂ ਨੂੰ ਕੋਈ ਰੋਕਦਾ ਨੀ, ਕੋਈ ਇਹਨਾਂ ਨੂੰ ਪੰਚਾਇਤ ਨੀ ਜੋ ਪੁੱਛਦੀ, ਕੋਈ ਸਰਪੰਚ ਨੀ ਪੁੱਛਦਾ, ਥਾਣੇ ਵਾਲਿਆਂ ਨੇ ਕੋਈ ਸਾਡੀ ਸੁਣਵਾਈ ਨੀ ਜੋ ਕੀਤੀ। ਠੀਕ ਆ, ਮੈਂ ਆਪਣਾ ਬੱਚਾ ਉਦਣ ਦਾ ਨਾ ਮੈਂ ਅੱਜ ਕਿੰਨੇ ਦਿਨ ਹੋ ਗਏ ਦੀਵਾਲੀ ਨੂੰ ਨਾ ਮੈਂ ਰੋਟੀ ਖਾ ਕੇ ਦੇਖੀ ਆ, ਐ ਹੀ ਪਈ ਆ। ਨਾ ਮੈਂ ਆਪਣਾ ਬੱਚਾ ਇਹਨਾਂ ਦੇ ਡਰਦਿਆਂ ਬਾਹਰ ਨੀ ਨਿਕਲ ਦੇਣ ਦੀ। ਕਦੀ ਰੰਜਿਸ਼ ਬਾਜੀ ਕਦੀ ਰੱਖਦਾ ਹੈ ਰੰਜਿਸ਼ ਵੋਟਾਂ ਦੀ? ਅਸੀਂ ਆਮ ਪਾਰਟੀ ਨਾਲ ਤੁਰੇ ਆ, ਤੇ ਉਹ ਇਹੋ ਕਹੀ ਜਾਂਦੇ ਵੀ ਰੰਧਾਵਾ ਸਾਹਿਬ ਸਾਡੇ ਰਿਸ਼ਤੇਦਾਰ ਨੇ, ਰੰਧਾਵਾ ਸਾਹਿਬ ਸਾਡੇ ਰਿਸ਼ਤੇਦਾਰ ਨੇ, ਇਹੋ ਹੀ ਸਾਡੇ ਨਾਲ ਰੰਜਿਸ਼ ਕੱਢੀ ਜਾਂਦੇ। ਹੋਰ ਤੇ ਕੋਈ ਗੱਲ ਹੀ ਨੀ ਸਾਡੇ ਨਾਲ, ਨਹੀਂ ਤੇ ਚੰਗੇ ਭਲੇ ਪਹਿਲਾਂ ਕੋਈ ਗੱਲ ਹੀ ਨਹੀਂ। ਆਪ ਕਿਹੜੀ ਪਾਰਟੀ ਇਹਨਾਂ ਦੀ ਕਿਹੜੀ ਪਾਰਟੀ? ਆਪ ਕਾਂਗਰਸ ਪਾਰਟੀ ਦਾ ਸੰਬੰਧ ਰੱਖਦੇ ਨੇ। ਕਿੰਨੇ ਕੁ ਰਾਉਂਡ ਜਿਹੜੇ ਫੈਰ ਜਿਹੜੇ ਸਾਡੇ ਤੁਹਾਡੇ ਪਰ? ਤਕਰੀਬਨ 7 ਤੋਂ 8 ਫੈਰ ਚ ਆ। ਪਹਿਲਾਂ ਤੇ ਇਹਨਾਂ ਕਿਸੇ ਹੋਰ ਦੇ ਘਰ ਨੂੰ ਕੱਢਦੇ ਰਹੇ ਨੇ, ਅਜੀਤ ਸਿੰਘ ਦੇ ਘਰ ਨੂੰ। ਫਿਰ ਇਹ ਆਪਣੇ ਭਰਾ ਦੇ ਘਰ ਜਾ ਕੇ ਸਾਡੇ ਘਰ ਨੂੰ ਨਿਸ਼ਾਨਾ ਬਣਾਉਂਦਾ ਵਾ। ਇਹਨੂੰ ਪੁੱਛੋ ਵੀ ਸਾਡਾ ਸਾਡਾ ਕਸੂਰ ਕੀ ਆ, ਇਹਨੂੰ ਕਿਹਾ ਕੀ ਆ, ਸਾਡੀ ਇਹਦੇ ਨਾਲ ਗੱਲ ਕੀ ਆ? ਉਹ ਪੁਲਿਸਾਂ ਨੂੰ ਕੋਈ ਇਹਦਾ ਜਵਾਬ ਨੀ ਦਿੰਦੀਆਂ ਜੀ। ਪਠਾਣੇ ਜਾ ਕੇ ਪੁੱਛਿਆ ਵੀ ਸਾਡੀ ਦਰਖਾਸਤ ਤੇ ਕੀ ਕਾਰਵਾਈ ਕੀਤੀ, ਪੁਲਿਸ ਨੇ ਕੋਈ ਤੁਹਾਨੂੰ ਜਵਾਬ ਹੀ ਨਹੀਂ ਦਿੱਤਾ। ਵੀ ਪੁਲਿਸ ਵਾਲੇ ਅੱਗੋਂ ਕਹਿੰਦੇ ਸਗੋ ਕਿ ਤੁਹਾਡੇ ਦੇ ਉਲਟਾ ਪਰਚਾ ਕਰਾਂਗੇ। ਕੀ ਮੰਗ ਹੈ ਤੁਹਾਡੀ ਪ੍ਰਸ਼ਾਸਨ? ਮੰਗ ਸਾਡੀ ਇਹੋ ਹੀ ਆ ਵੀ ਸਾਨੂੰ ਮਾਨ ਸਾਹਿਬ ਕੋਲੋਂ ਇਹੋ ਹੀ ਇਨਸਾਫ ਚਾਹੀਦਾ ਵੀ ਸਾਡਾ ਕਸੂਰ ਕੀ ਆ। ਅਸੀਂ ਵੋਟਾਂ ਪਾਈਆਂ ਸੀ 2017 ਤੋਂ ਤੁਹਾਡੇ ਨਾਲ ਧੱਕੇ ਖਾਣ ਡੇ, ਸਾਡਾ ਕਸੂਰ ਦੱਸੋ ਨਾ ਕੀ ਆ। ਦੂਜੇ ਪਾਸੇ ਇਸ ਪੂਰੀ ਘਟਨਾ ਨੂੰ ਲੈ ਕੇ ਸਾਬਕਾ ਫੌਜੀ ਦਾ ਕੀ ਕਹਿਣਾ ਹੈ, ਇਹ ਵੀ ਤੁਹਾਨੂੰ ਸੁਣਾਉਂਦੇ ਆ। ਪ੍ਰਗਟ ਸਿੰਘ ਕਿਹੜਾ ਪਿੰਡ ਜੀ? ਪਿੰਡ ਬੰਬ। ਤੁਹਾਡੇ ਕੁਝ ਪਿੰਡ ਵਾਸੀਆਂ ਨੂੰ ਤੁਹਾਡੇ ਤੇ ਇਲਜ਼ਾਮ ਲਾਏ ਗਏ ਵੀ ਦੀਵਾਲੀ ਵਾਲੇ ਦਿਨ ਉਹਨਾਂ ਦੇ ਘਰ ਤੇ ਤੁਹਾਡੇ ਵੱਲੋਂ ਫਾਇਰਿੰਗ ਕੀਤੀ ਗਈ ਆ, ਇਸ ਸੰਬੰਧੀ ਤੁਹਾਡਾ ਕੀ ਕਹਿਣਾ ਜੀ? ਸਾਡਾ ਇਹ ਕਹਿਣਾ ਜੀ, ਸਾਡੇ ਗੁਰਮੀਤ ਸਿੰਘ ਹੋਣਾ ਨਾਲ ਕੋਈ ਜਾਰੀ ਉਮਰ ਦੁਸ਼ਮਣੀ ਨਹੀਂ ਹੈਗੀ, ਕੋਈ ਸਾਡੇ ਨਾਲ ਵੈਰ ਵਿਰੋਧ ਨਹੀਂ ਹੈ। ਉਹਨਾਂ ਨੇ ਕਿਉਂ ਗਲਤ ਇਲਜ਼ਾਮ ਲਾਏ, ਉਹ ਗਲਤ ਇਲਜ਼ਾਮ ਲੱਗੇ ਜੋ ਵੀ ਲੱਗੇ। ਸਰ ਉਹਨਾਂ ਕਹਿੰਦੇ ਸਾਡੇ ਕੋਲ ਵੀਡੀਓ ਵੀ ਹੈਗੀ ਹੈ ਜਿਹਦੇ ਵਿੱਚ ਤੁਸੀਂ ਜਿਹੜਾ ਫਾਇਰ ਕੀਤੇ। ਉਹ ਵੀਡੀਓ ਸਰ ਬੈਰ ਡਟ ਖੁੱਲੇ ਦੀ ਵੀਡੀਓ ਹੈ, ਨਾ ਕਿ ਉਹ ਬੈਰ ਚੱਲਦੀ ਰਾਈਫਲ ਚੱਲੀ ਹੋਈ ਦੀ ਆ, ਉਹ ਖਾਲੀ ਸਿਰਫ ਬੈਰ ਸਾਫ਼ ਕਰਦੇ ਦੀ ਮੇਰੀ ਵੀਡੀਓ ਹੈ। ਸਰ ਉਹਨਾਂ ਕਹਿੰਦੇ ਪੁਲਿਸ ਵਾਲੇ ਜਿਹੜੇ ਕੋਲ ਵੀ ਖੜੇ ਗਏ ਨੇ? ਪੁਲਿਸ ਵਾਲੇ ਕੋਲ ਕੋਈ ਨਹੀਂ ਖੜੇ ਜੀ, ਆਪਣੇ ਕੋਲ ਜੋ ਮਰਜ਼ੀ ਕਹਿਣ। ਪਹਿਲੇ ਇਹ ਵੀ ਤਾਂ ਗਲਤ ਕਹਿ ਰਿਹਾ ਕਿ ਫਾਇਰ ਘਰ ਨੂੰ ਹੋਇਆ। ਤੁਸੀਂ ਕੀ ਚਾਹੁੰਦੇ ਜੀ? ਮੈਂ ਇਨਸਾਫ ਚਾਹੁੰਦਾ ਜੀ। ਦੋਸ਼ੀ ਦੇ ਖਿਲਾਫ ਮਾਮਲਾ ਦਰਜ ਕਰਨ ਵਾਲੀ ਗੱਲ ਉੱਪਰ ਪੁਲਿਸ ਨੇ ਕੀ ਕਿਹਾ ਹੈ, ਇਹ ਤਾਂ ਤੁਸੀਂ ਜ਼ਰੂਰ ਸੁਣੋ। ਪਤਾ ਇਨਫੋਰਮੇਸ਼ਨ ਆਈ ਪਈ ਹਵਾਈ ਫਾਇਰ ਕੀਤੇ ਪ੍ਰਗਟ ਸਿੰਘ ਨੇ, ਉਹਦੇ ਖਿਲਾਫ ਪਰਚਾ ਦੇਤਾ 333 ਪਰਚਾ ਤੁਹਾਡੇ ਕੋਲ ਇੱਕ ਬੰਦੇ ਕਟਿਆ ਹੈ। ਤਿੰਨ ਬੰਦਿਆਂ ਦੇ ਜਦੋਂ ਫਾਇਰ ਇੱਕ ਬੰਦਾ ਕਰ ਰਿਹਾ, ਤਿੰਨ ਬੰਦਿਆਂ ਦਾ ਕੀ ਵਿੱਚ ਨੁਕਸ ਹੈਗਾ? ਕੋਈ ਵੀ ਮੁਲਾਜ਼ਮ ਕਿਸੇ ਦਾ ਰਿਲੇਟਿਵ ਹੋ ਸਕਦਾ, ਧੱਕਾ ਕਿੱਦਾਂ ਹੋਊਗਾ ਉਹਦੇ ਨਾਲ? ਰਿਲੇਟਿਵ ਕਿਸੇ ਦਾ ਵੀ ਹੋ ਸਕਦਾ। ਮੇਰਾ ਨਾਮ ਸਰ ਗੁਰਮੀਤ ਸਿੰਘ ਜੀ। ਕਿਹੜਾ ਪਿੰਡ ਜੀ? ਪਿੰਡ ਬੰਬ ਜੀ। ਕੀ ਮਾਮਲਾ ਕੀ ਜੀ ਦੀਵਾਲੀ ਵਾਲੇ ਦਿਨ ਦਾ? ਮਾਮਲਾ ਸਰ ਇਦਾਂ ਹੈ, ਸਾਡਾ ਗਵਾਂਢੀ ਆ ਪ੍ਰਗਟ ਸਿੰਘ, ਇਹ ਨਾ ਹੀ ਆ ਦੂਜਾ ਦੀਵਾਲੀ ਵਾਲੇ ਦਿਨ ਇਹਨੇ ਸਿੱਧੀ ਮੇਰੇ ਘਰ ਵੱਲ ਨੂੰ ਟਾਰਗੇਟ ਕਰਕੇ ਤੇ ਇਹਨੇ ਗੋਲੀ ਚਲਾਈ ਆ। ਸਾਨੂੰ ਜੀ ਇਹ ਤੋਂ ਬੜਾ ਖਤਰਾ ਆ, ਪਹਿਲਾਂ ਵੀ ਨਾ ਥੋੜੇ ਮੋਟੇ ਸਰਕਾਰੀ ਜਿਹੜੇ ਕੰਮ ਆ, ਅਸੀਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਆ, ਤੇ ਜਿਹੜੇ ਸਰਕਾਰੀ ਕੰਮ ਆ ਉਹਨਾਂ ਦੇ ਵਿੱਚ ਦਖਲ ਅੰਦਾਜ਼ੀ ਦੇ ਕੇ ਤੇ ਉਹਦੇ ਵਿੱਚ ਰੁਕਾਵਟ ਪਾਉਂਦਾ ਆ,
ਤੇ ਉਹ ਨਾਲ ਗਵਾਂਢੀਆਂ ਦੀ ਮਦਦ ਵਾਸਤੇ ਜੇ ਅਸੀਂ ਜਾਂਦੇ ਹਾਂ ਪਿੰਡ ਦੇ ਵਿਕਾਸ ਵਾਸਤੇ ਤੇ ਉਹਨਾਂ ਦੇ ਵਿਰੋਧ 'ਚ ਹੋ ਕੇ ਤੇ ਇਹਨੇ ਮੇਰੇ ਤੇ ਫਾਇਰਿੰਗ ਜਿਹੜੀ ਆ ਉਹ ਕੀਤੀ ਆ ਤੇ ਮੇਰੇ ਤੇ ਆ ਮੋਢੇ ਤੇ ਜੀ ਜਨਾਬ ਸਰਲਾ ਲੱਗਾ ਆ ਰੰਜਿਸ਼ ਜੀ ਸਰ ਕੋਈ ਇਹਦੇ ਨਾਲ ਬਾਕੀ ਰੰਜਿਸ਼ ਨਹੀਂ ਹੈ ਪਾਰਟੀਬਾਜ਼ੀ ਕਰਕੇ ਮੇਰੇ ਨਾਲ ਰੰਜਿਸ਼ ਰੱਖਦਾ ਆ ਤੇ ਇਹਦੇ ਆਧਾਰ ਇਸੇ ਕਰਕੇ ਹੀ ਹੈ ਮੇਰੇ ਨਾਲ ਰੰਜਿਸ਼ ਰੱਖਦਾ ਇਹਨੇ ਜਾਨੋਂ ਮਾਰਨ ਦੀ ਜਿਹੜੀ ਆ ਉਹ ਕੋਸ਼ਿਸ਼ ਮੈਨੂੰ ਕੀਤੀ ਆ ਤੇ ਮੇਰੇ ਪਰਿਵਾਰ ਨੂੰ ਇਹਦਾ ਸਾਰਾ ਜਿਹੜਾ ਅਸਲਾ ਉਹ ਜ਼ਬਤ ਹੋਣਾ ਚਾਹੀਦਾ ਸਰ ਮੇਰੇ ਕੋਲ ਵੀਡੀਓ ਬਣੀ ਆ ਇਹਨੇ ਘਰ ਮੇਰੇ ਘਰ ਵੱਲ ਨੂੰ ਜਾ ਕੇ ਆਪਣੇ ਭਰਾ ਦੇ ਘਰ ਵੱਲ ਨੂੰ ਜਾ ਕੇ ਟਾਰਗੇਟ ਕੀਤਾ ਆ ਮੇਰੇ ਘਰ ਵੱਲ ਨੂੰ ਜਾ ਕੇ ਇਹਨੇ ਸਿੱਧੀ ਜਾ ਕੇ ਇਹਨੇ ਨਿਸ਼ਾਨਾ ਮੇਰੇ ਘਰ ਨੂੰ ਬਣਾਇਆ ਤੇ ਦੋ ਤਿੰਨੇ ਨੇ ਫਾਇਰ ਕੀਤੀ ਆ ਜਿਹਦੇ ਕਰਕੇ ਮੇਰੇ ਆ ਸ਼ਰਲਾ ਇੱਕ ਲੱਗਾ ਆ ਹਾਂਜੀ ਸਰ ਥਾਣੇ ਆਪਾਂ ਦਰਖਾਸਤ ਦਿੱਤੀ ਆ ਤੇ ਉਹਨਾਂ 336 ਦੀ ਇੱਥੇ ਕਾਰਵਾਈ ਕਰਕੇ ਤੇ ਬੰਦਾ ਜਿਹੜਾ ਉਹ ਜਮਾਨਤ ਤੇ ਆ ਤੇ ਬਾਕੀ ਜਿਹੜਾ ਇੱਕ ਲਖਵਿੰਦਰ ਸਿੰਘ ਆ ਉੱਤੇ ਕੋਈ ਕਾਰਵਾਈ ਨਹੀਂ ਹੋਈ ਤੇ ਅਸੀਂ ਜਿਹੜੇ ਪੂਰੇ ਅਜੇ ਪ੍ਰਸ਼ਾਸਨ ਤੋਂ ਸੰਤੁਸ਼ਟ ਨਹੀਂ ਆ ਕਿਉਂਕਿ ਇਹਦੀ ਅਗਲੀ ਕਾਰਵਾਈ ਜਿਹੜੀ ਆ ਇਹਦਾ ਅਸਲਾ ਜਿਹੜਾ ਰਫਲ ਚੈੱਕ ਕਰਕੇ ਤੇ ਇਹਦੀ ਅਗਲੀ ਕਾਰਵਾਈ ਜਿਹੜੀ ਆ ਉਹ ਅਮਲ 'ਚ ਲਿਆਂਦੀ ਆ ਕਾਨੂੰਨੀ ਕਾਰਵਾਈ ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਸਾਨੂੰ ਇਨਸਾਫ਼ ਦਿੱਤਾ ਜਾਵੇ ਇਹ ਕਿ ਮੇਰੇ ਨੁਕਸਾਨ ਕਰੂਗਾ ਜੇ ਵੀ ਇਹਦਾ ਅਸਲਾ ਜ਼ਬਤ ਹੋਣਾ ਚਾਹੀਦਾ ਮੇਰਾ ਨੁਕਸਾਨ ਕਰੂਗਾ ਜੇ ਮੇਰੇ ਬੱਚਿਆਂ ਦਾ ਨੁਕਸਾਨ ਕਰੂਗਾ ਇਹ ਦਾਰੂ ਪੀ ਕੇ ਰੋਜ਼ ਸ਼ਾਮਾਂ ਨੂੰ ਅਸਲਾ ਲੈ ਕੇ ਜਿਹੜਾ ਉਹ ਨਜਾਇਜ਼ ਘੁੰਮਦਾ ਹੈ ਪਹਿਲਾਂ ਵੀ ਇਹਦੀਆਂ ਇੱਥੇ ਦਰਖਾਸਤਾਂ ਜਿਹੜੀਆਂ ਆ ਕੰਟਰੋਲ ਰੂਮ 'ਚ ਸਾਡੇ ਗੁਆਂਢੀਆਂ ਨੇ ਪਾਈਆਂ ਆ ਇਹ ਜੀ ਸਾਬਕਾ ਫੌਜੀ ਆ ਜੀ ਮੈਨੂੰ ਤਾਂ ਬਹੁਤ ਡਰ ਆ ਜੀ ਇਹਨਾਂ ਤੋਂ ਅਸੀਂ ਤਾਂ ਸਾਡੇ ਬੱਚੇ ਸਹਿਮੇ ਪਏ ਆ ਸਹਿਮ ਦਾ ਮਾਹੌਲ ਆ ਇਹਨੇ ਇੰਨੀ ਫਾਇਰਿੰਗ ਕੀਤੀ ਅਸੀਂ 181 ਤੇ ਵੀ ਰਾਤ ਕੌਲ ਕਰਦੇ ਰਹੇ ਹਾਂ ਤੇ ਬਾਅਦ ਦੇ ਵਿੱਚ ਉੱਥੋਂ ਆਣ ਕੇ ਤੇ ਆਪਣੇ ਘਰ ਆਣ ਕੇ ਤੇ ਛੱਤ 'ਚ ਬੈਠਾ ਰਿਹਾ ਆ ਤੇ ਇਹਦੇ ਜਿਹੜੇ ਹੈਗਾ ਆ ਲਖਵਿੰਦਰ ਸਿੰਘ ਉਹ ਕਹਿੰਦਾ ਚਾਚਾ ਜੀ ਉਹ ਸਾਹਮਣੇ ਖਲੋਤੇ ਆ ਉਹਨਾਂ ਦੇ ਮਾਰ ਫੈਰ ਤੇ ਇਹਨੇ ਫਿਰ ਮੇਰੇ ਘਰ ਵੱਲ ਨੂੰ ਮਾਰੇ ਤੇ ਪੌੜੀਆਂ 'ਚ ਸਾਰੀ ਰਾਤ ਇਹ ਰਫਲ ਫੜ ਕੇ ਬੈਠਾ ਰਿਹਾ ਕਹਿੰਦਾ ਨਿਕਲੋ ਬਾਹਰ ਸਰ ਨਾਲ ਅਜੀਤ ਸਿੰਘ ਆ ਮੇਰੇ ਗੁਆਂਢੀ ਉਹਨਾਂ ਨੂੰ ਵੀ ਟਾਰਗੇਟ ਕੀਤਾ ਕਰਦਾ ਰਿਹਾ ਏ ਉਹਨਾਂ ਦੇ ਕਾਫੀ ਇਹਨਾਂ ਦਾ ਚੱਲਦਾ ਰਹਿੰਦਾ ਆ ਸਰਕਾਰੀ ਥਾਂ ਤੋਂ ਇਹ ਸਰ ਜਿਹੜਾ ਆ ਪੰਚਾਇਤੀ ਥਾਂ ਦੇ ਕੋਈ ਇਹਨਾਂ ਦਾ ਜਿਹੜਾ ਝਗੜਾ ਉਹ ਚੱਲਦਾ ਆ ਉਹਦੇ ਨਾਲ ਹੀ ਇਹਨੇ ਜਿਹੜੀ ਆ ਉਹ ਮੇਰੇ ਤੇ ਇਹਨੇ ਉਸੇ ਰੰਜਿਸ਼ ਦੇ ਨਾਲ ਹੀ ਮੇਰੇ ਤੇ ਫਾਇਰਿੰਗ ਕੀਤੀ ਐਮ ਭਗਵੰਤ ਮਾਨ ਸਿੰਘ ਜੀ ਨੂੰ ਬੇਨਤੀ ਆ ਕਿ ਇਹਦੀ ਜਿਹੜੀ ਆ ਕਾਰਵਾਈ ਜਿਹੜੀ ਆ ਉਹ ਜਲਦੀ ਪਾਈ ਜਾਵੇ ਜ਼ਿਲ੍ਹੇ ਦੇ SSP ਨੂੰ ਵੀ ਬੇਨਤੀ ਆ ਕਿ ਇਹ ਬੰਦਾ ਜਿਹੜਾ ਆ ਅਸਲਾ ਲੈ ਕੇ ਸ਼ਾਮ ਨੂੰ ਨਜਾਇਜ਼ ਜਿਹੜਾ ਆ ਉਹ ਦਾਰੂ ਪੀ ਕੇ ਤੇ ਫਾਇਰਿੰਗ ਕਰਦਾ ਆ ਤੇ ਇਹਦਾ ਅਸਲਾ ਜਿਹੜਾ ਆ ਉਹ ਜ਼ਬਤ ਹੋਣਾ ਚਾਹੀਦਾ ਤੇ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਵੀ ਪ੍ਰਸ਼ਾਸਨ ਵੀ ਅਜੇ ਕਾਰਗੁਜ਼ਾਰੀ ਥੋੜ੍ਹੀ ਜਿਹੀ ਢਿੱਲੀ ਕਰ ਰਿਹਾ SSP ਨੂੰ ਜ਼ਿਲ੍ਹੇ ਦੇ ਨੂੰ ਬੇਨਤੀ ਆ ਹੱਥ ਜੋੜ ਕੇ ਰਿਕੁਐਸਟ ਆ ਵੀ ਇੱਥੇ ਜਿਹੜਾ ਇਹਦਾ ਅਸਲਾ ਜ਼ਬਤ ਕੀਤਾ ਜਾਵੇ ਦੀਵਾਲੀ ਵਾਲੇ ਦਿਨ ਜੀ ਇਹਨਾਂ ਨੇ ਮੈਂ ਤਾਂ ਕਿਤੇ ਗਿਆ ਹਾਂ ਮਗਰੋਂ ਮੇਰਾ ਮੁੰਡਾ ਸੀ ਉਹ ਬਚਿਆ ਮਹਾਂ ਕੋਠੇ ਤੇ ਗੋਲੀਆਂ ਮਾਰਦੇ ਰਹੇ ਨੇ ਉਹ ਬਨੇਰੇ ਨਾਲ ਲੰਮਾ ਪੈ ਰਿਹਾ ਉਹ ਵਿਚਾਰਾ ਜੀ ਭੈਣਾਂ ਨੇ ਹਣੇ ਅੰਦਰ ਵੜ ਕੇ ਇਹਨਾਂ ਨੇ ਕੋਈ 10-12 ਫਾਇਰ ਕੀਤੇ ਨੇ ਮੁੜ ਕੇ ਇਹਨਾਂ ਨੇ ਮੁੰਡੇ ਨੇ ਟੈਲੀਫੋਨ ਕੀਤਾ ਪੁਲਿਸ ਨੂੰ ਪੁਲਿਸ ਨੂੰ ਆਉਂਦੇ ਕੁਝ ਬਾ ਮਿਲਿਆ ਤੁਸੀਂ ਇੱਦਾਂ ਕਰਦੇ ਦਿੰਦੇ ਰੋਜ਼ ਦਿਹਾੜੀ ਤੁਹਾਡਾ ਕਿੱਤਾ ਹੋ ਗਿਆ ਹੈ ਚਲੋ ਕੀ ਕਰਨਾ ਜੀ ਅਸੀਂ ਜੇ ਮੁੜ ਕੇ ਦਿਨੇ ਥਾਣੇ ਗਏ ਹਾਂ ਅਤੇ ਧੱਕੇ ਮਾਰੇ ਨੇ ਸਾਨੂੰ ਇਹਨਾਂ ਨੇ ਮੁਨਸ਼ੀ ਨੇ ਵੀ ਸੜਕ 'ਤੇ ਬੈਠੇ ਰਹੇ 2-2.5 ਘੰਟੇ ਹਾਰ ਕੇ ਅਸੀਂ ਮੁੜ ਕੇ ਚਲੇ ਗਏ SHO ਹੈ ਨਹੀਂ ਇੱਥੇ ਇਹ ਦਿਲਬਾਗ ਸਿੰਘ ਦੀ ਗੱਲ ਜੇ ਇਹ ਮੌਕਾ ਨੇ ਉੱਥੇ ਜੇ ਅਸੀਂ ਮੁਨਸ਼ੀ ਕੋਲ ਗਏ ਹਾਂ ਤਾਂ ਮੁਨਸ਼ੀ ਨੇ ਆਖਿਆ ਬਾਹਰ ਚੱਲ ਜਾਓ ਮੈਂ ਨਹੀਂ ਤੁਹਾਡੀ ਗੱਲ ਸੁਣਦਾ ਅਸੀਂ ਜਾ ਕੇ ਸੜਕ 'ਤੇ ਬਹਿ ਰਹੇ ਹਾਂ ਮਹਾਰਾਜ ਬਹੁਤ ਜ਼ਰਾ ਸਾਨੂੰ ਇਹਨਾਂ ਦੁਖੀ ਕੀਤਾ ਇਹ ਤਾਂ ਕੀ ਕਰੀਏ ਅਸੀਂ ਪਿੰਡੋਂ ਨਿਕਲ ਜਾਈਏ ਹੁਣ ਇੱਥੋਂ ਇਹ ਜਿਹੜਾ ਦਿਲਬਾਗ ਸਿੰਘ ਅਤੇ ਆਉਣਾ ਆਇਆ ਕਹਿੰਦੇ ਪੰਜਾਬ ਸਿੰਘ ਅਤੇ ਪ੍ਰਗਟ ਸਿੰਘ ਅਤੇ ਇਹਦਾ ਮੁੰਡਾ ਵਾ ਬਹੁ ਬਹੁ ਉਹਨੂੰ ਆਉਂਦੇ ਆ ਅੱਜ ਮੈਂ ਤੁਰਿਆ ਜਾਂਦਾ ਹਾਂ ਗੁਰਦੁਆਰੇ ਨੂੰ ਮੈਂ ਦਾਣੇ ਮਗ ਰੱਖੇ ਸਨ ਗੁਰਦੁਆਰੇ ਚੜ੍ਹਾਉਣ ਗਿਆ ਹਾਂ ਬਾਮੀ ਮੈਂ ਇਹ ਉਹ ਉੱਥੇ ਟਰੈਕਟਰ ਲਈ ਆਉਂਦਾ ਸੀ ਅਤੇ ਇਹ ਨਾ ਆਉਂਦੇ ਮੈਨੂੰ ਟਰੈਕਟਰ ਮਾਰ ਦੇਣ ਲੱਗਾ ਸੀ ਮੈਂ ਬੜਾ ਔਖਾ ਵਜਾਂ ਅੱਜ ਘੜੀ ਦੀ ਗੱਲ ਜੀ ਕਰਦੇ ਸਰਕਾਰ ਤੋਂ ਸਰਕਾਰ ਕੋਲ ਮੰਗਣਾ ਕਰਨੇ ਜੀ ਸਾਡੇ ਨਾਲ ਇਨਸਾਫ਼ ਕਰੋ ਸਾਡੇ ਨਾਲ ਇਹ ਜਿਹੜੀ ਪੁਲਿਸ ਇਹਨਾਂ ਧੱਕਾ ਕਰਦੀ ਆ ਇਹ ਨਾ ਕਰੇ ਇਹ ਕਰਾਉਂਦਾ ਸਾਰਾ ਦਿਲਬਾਗ ਸਿੰਘ ਆ ਅਸੀਂ ਸਰਕਾਰ ਕੋਲ ਮੰਗ ਕਾਹਦੀ ਕਰਨੀ ਆ ਹੋ ਰਹੇ ਉਹ ਹੀ ਆ ਸਾਨੂੰ ਧੱਕਾ ਨਾ ਕਰੇ ਸਰਕਾਰ ਸਾਡੇ ਨਾਲ ਸਾਡੀ ਸੁਣਾਈ ਹੋ ਜਾਵੇ ਸਾਡੀ ਹੱਕ ਰਸੀ ਹੋ ਜਾਵੇ ਇਹ ਅਸਲਾ ਜਿਹੜਾ ਇਹਨਾਂ ਦਾ ਇਹ ਜ਼ਬਤ ਹੋਵੇ ਸਾਨੂੰ ਅਸਲਾ ਰੋਜ਼ ਦਿਹਾੜੀ ਵਿਖਾਲਦੇ ਨੇ ਜੇ ਮੈਂ ਥਾਣੇ ਜਾਂਦਾ ਤਾਂ ਉਹਦੇ ਨੂੰ ਤੁਹਾਨੂੰ ਅਸਲਾ ਕੌਣ ਖਾਲਦਾ ਤੁਸੀਂ ਜਾਣ ਕੇ ਕਰਦੇ ਹੋ